ਅੱਜ ਮੌਸਮ ਬਹੁਤ ਵਧੀਆ, ਸੋਚਿਆ ਅੱਜ ਪਿਕਨਿਕ ਤੇ ਚੱਲੀਏ। ਟ੍ਰੇਨ ਰਾਈਡ ਤੇ ਪਿਕਨਿਕ ਤੇ ਤੁਹਾਨੂੰ ਪਤਾ ਪੰਜਾਬੀਆਂ ਦਾ ਖਾਣਾ ਪੀਣਾ ਸਭ ਪੈਕ ਹੋ ਚੁੱਕਾ। ਮਿਲਦੇ ਆਪਾਂ ਉੱਥੇ ਵਿਦ ਫੈਮਿਲੀ ਐਂਡ ਫਰੈਂਡਸ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੌਸਮ ਤਾਂ ਬਹੁਤ ਵਧੀਆ ਆ ਤੇ ਅਸੀਂ ਪਲਾਨ ਕੀਤਾ ਹੈ ਕਿ ਇੱਕ ਫੈਮਿਲੀ ਪਿਕਨਿਕ ਤੇ ਚਲੀਏ ਤੇ ਜਿੱਥੇ ਆਪਣੇ ਹੋਰ ਵੀ ਫਰੈਂਡ ਆਣਗੇ ਤੇ ਆਪਾਂ ਜਾ ਰਹੇ। ਉੱਥੇ ਟ੍ਰੇਨ ਰਾਈਡ ਵੀ ਹੋਏਗੀ ਤੇ ਪਿਕਨਿਕ ਗਰੂਪਸ ਇੱਕ ਏਰੀਆ ਉੱਥੇ ਅਸੀਂ ਸਟਾਪ ਲਵਾਂਗੇ। ਉੱਥੇ ਬੱਚੇ ਵੀ ਫਨ ਕਰਨਗੇ ਤੇ ਚਲੋ ਆਪਾਂ ਤੁਹਾਨੂੰ ਪਿਕਨਿਕ ਤੇ ਲੈ ਕੇ ਚੱਲਦੇ ਹਾਂ ਤੇ ਉੱਥੇ ਮਿਲਦੇ ਹਾਂ। ਜੋ ਵੀ ਫਨ ਹੋਏਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਮਿਲਦੇ ਹਾਂ। ਓਕੇ ਜੀ, ਸਤਿ ਸ਼੍ਰੀ ਅਕਾਲ। ਪਨੀਰ ਸਿੰਘ ਨੇ ਤਾਂ ਸ਼ੁਰੂ ਕਰਤਾ। This is your juice. I have to clean my area. Give me my juice. चटनी भी है, एक आलू के सैंडविचेस में। अच्छा, you want cheese sandwich? Yeah. Just a cheese. Who wants it? See that? I want potato. And there is aloo sandwich also. Thank you, Mama.
ਨੂਰ I'm okay. Sirat sit down. I know, I'm sitting. ਸਭ ਟਿਕਟੌਕ ਤੇ ਜਾਣਗੀਆਂ ਮੇਰਾ ਕੰਮ ਉਡਾ ਦੇਣਾ ਇਸ ਕਰਕੇ ਜਾਣੇ ਇੰਨਾ ਦੁਖੀ ਹੋ ਗਿਆ ਰਿੰਗ ਤੋਂ ਉਹ ਤੇ ਕਦੀ ਉਹਨੇ ਪਾਈ ਨਹੀਂ। No, I'll just sit with Noor. ਨੂਰ ਕਹਿੰਦੇ ਸੀ ਨਾ